किसान भरावो सत श्री अकाल, मैं प्रगट सिंह फसलों की जानकारी तो। नरमे की फसल बारे ये अपनी चौथी वीडियो आ, काफ़ी पहला वीडियो बनाई पर इस साल आप पहला तीन वीडियो बनाई, चौथी वीडियो गल करा जिड़िया पहला तिना के आप नहीं करी। अज सरसा डिस्ट्रिक्ट दे आया हो जिथे नरमे की फसल का काफ़ी व्डा एरिया पैंदा, पर काफ़ी ज़्यादा भरा जोड़े है वह डर जाते हैं। तेले तो बहुत ज़्यादा डरते हैं, पर खुराकी तत्तों का ना वो ध्यान रखते हैं, ना उन्हों की पूर्ति करते हैं, तो नले उन्होंने पूर्ति करनी महंगी भी लग रही है, जिड़ी अपने लिए फसल के घट झाड़ लिए जिम्मेवार बनती है। सारिया गल्लां बातें करा आप पिछलियां वीडियो के कमेंटा के आए हुए थोड़े 8-9 मेन सवाल, उन्होंने भी आप गलबात करा। तो इस समय जी नरमे की फसल में जरूरत आ जो पैसे खर्च होने जेबा के फंगी साइड के उपर वे आप स्पैशल वीडियो ऐसे ही वीडियो के आप गलबात करा। तुम सारी वीडियो एंड तक देख लो, सवाल थोड़ा जो भी होया थोड़ा कमेंट बॉक्स बहुत व्डा मिले हुआ, भावें 10 लाइना तुम दा कमेंट कर सकते हो, मैं वह रिप्लाई करने की कोशिश करा। किसान भराओ, एक तो तुहानू दिक्कत आ रही है क्योंकि तुसी फैसला लैण दे विच बड़े लेट हो जाने हो, जिहड़ा काम आपां 50-60 दिनां ते करना हुंदा वह काम आपां कई बार 90 दिनां ते जाके नेड़े जाके करदे आ, क्योंकि उदों अपने कोले हल नहीं हुंदा, आपां सिर्फ हल करन लई स्प्रे भालदे फिरदे हुंदे आ मार्केट दे विच भी इहदा कद रुक जे, इह फल चक ले, इहदे फुल ज़्यादा आउण, इहदी बूगी ना डिगे, ये तिने चारे काम ही ना पैसे ना हल होंदे आ ना स्प्रे दे नाल हल होंदे आ, भावें तुहाडे बूटे बहुत ज़्यादा हाइट करके बहुत ज़्यादा संघने आ, घबराउणा नहीं हैगा, बिरला कर लो हुण, कद रोकू स्प्रे नाल हल नहीं होना, भावें कोई चमत्कार करो लियोसिन करो तुहाडा उहदे नाल हल नहीं होना, क्योंकि उहने की करना तुहाडे प्लांट की जिहड़ी एनर्जी यूज़ हो रही है कद वधण दे वास्ते ब्रांचां दे वास्ते सारी उहने एक वारी प्रोसैस सारा रोक देना, तो उपरले पासे सारिया ब्रांचा निकल के हाइट घट जानी है, तो नेड़े नेड़े सारा फ्रूट लगना, उन्हें की है प्लांट की उपरले पोर्शन दे विच ज़्यादा वेट बन जाता जिदे करके मीह नेरी झक्खड़ करके भी प्लांट डिग जाते हैं, जा उन्होंने फ्रूटिंग लेट आउंदी आ, नरमा ज़्यादा कच्चा होने लग जाता, उहदी कोई स्टेज भी श्रिंक हो सकती है, भावें उहदी फ्लावरिंग स्टेज है भावें उहदी कोई होर स्टेज आ उह श्रिंक हो सकती है, मैं उह स्प्रे कदे रिकमेंड नहीं करता, जे तुसीं करनी चाहो जां तुहाडा कोई परसनल तजर्बा तां तुसीं उह स्प्रे सिर्फ 60-70 दिन ते ही करन दा सोचा करो, उस तों बाद ना सोचा करो। तो इस तो अगले सवाल वल वधदे आं आपां भी नरमे ते 19-19 स्प्रे कर सकते हैं, 19-19 स्प्रे तुसीं कर सकते हो पर हुण सही समां नहीं है, जिहड़े रेतलियां जमीनां दे विच नरमा लगदा, उच्चियां जमीनां दे विच नरमा लगदा जिथे रेता ज़्यादा पानी की कमी है जां होर कोई तुहाडे कोले मुश्किलां हैगियां कद वधाउण दे लई, ते 19-19 स्प्रे हुंदी आ, पर मैं कहना भी ना करो, ये महंगी स्प्रे आ, दलाल स्प्रे वरतो, 2.5 किलो यूरिया, 2.5 किलो DAP, 150 ग्राम चलेटड जिंक, इन्हां स्प्रेहां दे नाल तुहाडे प्लांट दा ओवरआल विकास हुंदा जिहदे करके ब्रांचां बनदियां, कद वधदा, स्टैम मोटा हुंदा, उहदे नंबर ऑफ फ्रूट पर ब्रांच आ जिहड़े उह वी वधदे आ, जिहदे करके अपना कोई नुकसान नहीं हुंदा, ते स्प्रे भी इह घरे बन जांदी है। करन दा सही समां 60 दिनां तों शुरू हो जाओ चंगे मैच्योर प्लांट दे, जिहड़े नरमे नूं 20 दिन ते पानी लग जांदा, 15 दिन ते पानी लग जांदा, उह नरमा वारी वारी पानी भालदा, खादा भालदा, उत्थे तुसीं इह स्प्रेहां दे नाल वी काफ़ी ज़्यादा नरमे का विकास करा सकते हो, हाइट करा सकते हो, पर जिथे नरमे की हाइट पहले ही 6 फुट हुई भी है उत्थे इह स्प्रेहां ना करो, उत्थे आपां नूं मार्केट के विचों पोटाशियम नाइट्रेट बोरॉन जिंक इन्हां नूं लैके करना चाहिदा, ते तेले वालियां स्प्रेहां दे विच वी मिक्स हो जाणगियां, पर मैगनीशियम नहीं होवेगा जी, मैगनीशियम तुहानूं अलग करना पवेगा, मैगनीशियम की डोज 1.5 किलो प्रति 150 लीटर पानी विच कर सकते हो, पानी तुसी भावें विघे चलाओ किले चलाओ ये तुहाडा आइडिया, मोस्टली आपां देखिया 8 कनालां दे किले विच 100 तों लैके 150 लीटर पानी तक लगता, तो उह उसे दे विच ही आपां सारियां स्प्रेहां मिक्स करन दी कोशिश करदे आं, इदां ना करिए, तेले वाली स्प्रे दे विच 13-0-45 मिक्स हो जूगी पोटाशियम नाइट्रेट, बट जिंक जां सल्फर ते जां मैगनीशियम ये स्प्रेहां ना मिक्स करिओ, अलग कर लांगे, क्योंकि जेकर तेले वाली स्प्रे दा रिजल्ट 15-20 दिन तक दा मन्नीए तां हुण उस दे विचाले आपां इक स्प्रे जी स्पैशल ताकत वाली यह कढ सकते हैं। इस वीडियो दे विच एक होर गल करनी है कि देखो प्लांट दे उत्ते फ्रूट बहुत ज़्यादा आ,
ਪਰ ਫਰੂਟ ਦਾ ਸਾਈਜ਼ ਓਵਰਆਲ ਬਹੁਤ ਹੀ ਛੋਟਾ, ਜਾਂ ਆਪਾਂ ਕਹੀਏ ਵੀ ਫਰੂਟ ਖਰਾਬ ਹੋ ਰਿਹਾ, ਛੋਟਾ ਛੋਟੇ ਸਾਈਜ਼ ਦਾ ਟੀਂਡਾ ਬਣ ਰਿਹਾ। ਤੁਸੀਂ ਦੇਖੋ ਵੀ ਜੇਕਰ ਛੋਟੇ ਸਾਈਜ਼ ਦਾ ਟੀਂਡਾ ਬਣ ਰਿਹਾ ਤਾਂ ਇਸ ਚੀਜ਼ ਲਈ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ, ਕਿਉਂਕਿ ਕਿੰਨੇ ਸਾਲਾਂ ਤੋਂ ਆਪਾਂ ਨਰਮਾ ਲਾ ਰਹੇ ਹਾਂ ਕੰਟੀਨਿਊਸਲੀ। ਪਰ ਉਹਦੇ ਵਿੱਚ ਦਿੱਕਤ ਇਹ ਆਉਂਦੀ ਹੈ ਕਿ ਆਪਾਂ ਆਪਣੇ ਖੇਤ ਮੁਤਾਬਕ ਰਿਕਾਰਡ ਨਹੀਂ ਰੱਖ ਰਹੇ ਹੈਗੇ, ਜਿਹਦੇ ਕਰਕੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਹਰ ਸਾਲ ਆਉਂਦੀਆਂ ਉਹੀ ਆ ਰਹੀਆਂ, ਅਤੇ ਆਪਾਂ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਵਾਰੀ ਵਾਰੀ ਲੇਟ ਹੁੰਦੇ ਜਾਂਦੇ ਹਾਂ। ਟੀਂਡੇ ਦਾ ਸਾਈਜ਼ ਕੋਈ ਇੱਕ ਦਿਨ 'ਚ ਵੱਧ ਨਹੀਂ ਜਾਂਦਾ, ਕੋਈ ਇੱਕ ਸਪਰੇਅ ਦੇ ਨਾਲ ਇਹਦੀ ਘਾਟ ਨਾ ਪੂਰੀ ਹੋ ਸਕਦੀ ਹੈ, ਅਤੇ ਨਾ ਤੁਸੀਂ ਕਰ ਸਕਦੇ ਹੋ, ਨਾ ਕੋਈ ਇਸ ਤਰ੍ਹਾਂ ਦੀ ਸਪਰੇਅ ਬਣੀ ਆ। ਇਹ ਇੱਕ ਤਰ੍ਹਾਂ ਦਾ ਪੂਰਾ ਇੱਕ ਸਰਕਲ ਆ, ਜਿਹਦੇ ਵਿੱਚ ਇੱਕ ਕੱਚੀ ਬੂਗੀ ਤੋਂ ਲੈ ਕੇ ਫੁੱਲ ਖਿਲਦਾ, ਫੁੱਲ ਖਿਲਣ ਤੋਂ ਬਾਅਦ ਟੀਂਡਾ ਬਣਨਾ ਸ਼ੁਰੂ ਹੁੰਦਾ, ਫਿਰ ਉਹਦੇ ਵਿੱਚ ਫਾਈਬਰ ਬਣਨੀ ਸ਼ੁਰੂ ਹੁੰਦੀ ਹੈ, ਜਾਂ ਉਹਦੇ ਵਿੱਚ ਸੀਡ ਬਣਨੇ ਬੜੇਵੇਂ ਬਣਨੇ ਸ਼ੁਰੂ ਹੁੰਦੇ ਆ, ਤਾਂ ਬੜੇਵਿਆਂ ਦੇ ਵਿੱਚ ਵੀ ਓਇਲ ਪੈਂਦਾ। ਇਹ ਸਾਰੇ ਪ੍ਰੋਸੈਸ ਦੇ ਵਿੱਚ ਅਮਾਈਨੋ ਐਸਿਡ ਦੀ ਜ਼ਰੂਰਤ ਹੈ, ਪਲਾਂਟ ਦੇ ਵਿੱਚ ਐਨਰਜੀ ਬਣੀ ਰਹਿਣੀ ਜ਼ਰੂਰਤ ਆ, ਪਲਾਂਟ ਦੇ ਵਿੱਚ ਇਮਿਊਨ ਸਿਸਟਮ ਦਾ ਵੀ ਬਣਿਆ ਰਹਿਣਾ ਜ਼ਰੂਰੀ ਆ। ਉਹਦੇ ਲਈ ਆਪਾਂ ਤਾਕਤ ਦੀਆਂ ਸਪਰੇਹਾਂ ਹੀ ਕਰ ਸਕਦੇ ਹਾਂ, ਉਹ ਮੈਂ ਪਿਛਲੀ ਵੀਡੀਓ ਵਿੱਚ ਸਾਰੇ ਡਿਸਕਸ ਕੀਤੇ ਆ ਕਿ ਆਪਾਂ ਨੂੰ ਸਲਫਰ ਚਾਹੀਦੀ ਆ, ਬੋਰਨ ਚਾਹੀਦਾ, ਜ਼ਿੰਕ ਚਾਹੀਦਾ, ਪੋਟਾਸ਼ੀਅਮ ਚਾਹੀਦਾ, ਨਾਈਟ੍ਰੇਟ ਚਾਹੀਦਾ ਜਾਂ ਫਾਸਫੋਰਸ ਚਾਹੀਦਾ। ਉਹ ਸਾਰੀਆਂ ਗੱਲਾਂ ਬਾਤਾਂ ਉਸ ਵੀਡੀਓ 'ਚ ਕੀਤੀਆਂ ਹੋਈਆਂ, ਸਮਾਂ ਕੱਢ ਕੇ ਦੇਖ ਲਿਓ। ਪਰ ਹੁਣ ਜਿਹੜਾ ਸਹੀ ਸਮਾਂ ਚੱਲ ਰਿਹਾ, ਜਿਹੜੀ ਬੂਕੀ ਹੁਣ ਮਚਿਓਰ ਹੋ ਰਹੀ ਹੈ, ਉੱਪਰਲੀ ਸਾਈਡ 'ਤੇ ਸੈਕਿੰਡ ਫਰੂਟਿੰਗ ਸਟਾਰਟ ਹੋਣ ਵਾਲੀ ਹੈ, ਥੱਲੜੀ ਸਾਈਡ 'ਤੇ ਜਿਹੜਾ ਟੀਂਡਾ ਬਣ ਚੁੱਕਿਆ ਕੁਛ ਬਣ ਰਿਹਾ, ਇਸ ਤੋਂ ਬਾਅਦ ਇਹਨੇ ਖਿੜਨਾ ਇੱਕ ਮਹੀਨੇ ਬਾਅਦ। ਉਸ ਤੋਂ ਪਹਿਲਾਂ ਜਿਹੜੀ ਸੈਕਿੰਡ ਫਰੂਟਿੰਗ ਸਟਾਰਟ ਹੋਈ ਆ, ਉਸ ਨੂੰ ਆਪਾਂ ਖੁਰਾਕ ਦਾ ਪ੍ਰਬੰਧ ਕਰੀਏ, ਜਿਹਦੇ ਵਿੱਚ 13-0-45 ਹੋ ਗਈ। ਬੋਰਨ ਤਾਂ ਆਪਾਂ ਸ਼ੁਰੂ 'ਚ ਕਰਦੇ ਹਾਂ ਤਾਂ ਦੁਬਾਰਾ ਲੋਡ ਨਹੀਂ ਹੈਗਾ, ਭਾਰੀਆਂ ਜ਼ਮੀਨਾਂ 'ਚ ਆਪਾਂ ਇੱਕ ਵੀ ਸਪਰੇਅ ਨਾ ਕਰੀਏ ਸਰਜੂਗਾ, ਪਰ ਜਿਹੜੀਆਂ ਜ਼ਮੀਨਾਂ ਹਲਕੀਆਂ, ਮੋਟਰਾਂ ਦੇ ਪਾਣੀ ਜ਼ਿਆਦਾ ਲੱਗਦੇ ਆ, ਨਹਿਰੀ ਪਾਣੀ ਤੁਹਾਡੇ ਨੇੜੇ ਤੇੜੇ ਵੀ ਹੈ ਨਹੀਂ, ਤਾਂ ਫਿਰ ਜਾਂ ਤੁਹਾਡੇ ਜਿਹੜੀ PH ਆ ਸੋਇਲ ਦੀ ਖਰਾਬ ਆ, ਲੋ PH 'ਤੇ ਇਹ ਜ਼ਿਆਦਾ ਜਿਹੜੇ ਨਿਊਟ੍ਰੀਐਂਟ ਆ ਉਹ ਇਨਬੈਲੈਂਸ ਹੁੰਦੇ ਆ, ਉੱਥੇ ਤੁਹਾਨੂੰ ਸਲਫਰ ਦੀ, ਜ਼ਿੰਕ, ਮੈਗਨੀਸ਼ੀਅਮ ਸਾਰੇ ਹੀ ਤੱਤ ਜਿਹੜੇ ਫੋਲੀਅਰ ਸਪਰੇਅ ਦੇ ਵਿੱਚ ਦੇਣੇ ਪੈਂਦੇ ਆ। ਸਪਰੇਅ ਕਿਵੇਂ ਮਿਕਸ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਕਿ ਬਹੁਤੇ ਫਾਰਮਰ ਕੀ ਕਰਦੇ ਆ ਕਿ ਚੰਗੇ ਪੈਸੇ ਲਾ ਕੇ ਚੰਗੀ ਪੈਸਟੀਸਾਈਡ ਵੀ ਖਰੀਦ ਲੈਂਦੇ ਆ। ਪੈਸਟੀਸਾਈਡ ਨੂੰ ਵੈਸੇ ਆਪਾਂ ਚੰਗਾ ਨਹੀਂ ਕਹਿ ਸਕਦੇ, ਕਿਉਂਕਿ ਪਤਾ ਨਹੀਂ ਕਿਸ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਕੀ ਕੁਛ ਵਿਕ ਰਿਹਾ, ਕਿਸੇ ਵੀ ਚੀਜ਼ ਦੀ ਸੈਂਪਲਿੰਗ ਹੋ ਰਹੀ ਆ ਜਾਂ ਨਹੀਂ ਹੋ ਰਹੀ, ਆਪਣੇ ਪੈਸੇ ਲੱਗਣ ਦੇ ਬਾਵਜੂਦ ਵੀ ਆਪਾਂ ਨੂੰ ਜਿਹੜੀ ਆ ਚੀਜ਼ ਤਸੱਲੀ ਬਖਸ਼ ਮਿਲ ਰਹੀ ਹੈ ਜਾਂ ਨਹੀਂ, ਇਹ ਆਪਾਂ ਕੁਛ ਨਹੀਂ ਕਹਿ ਸਕਦੇ। ਪਰ ਘੱਟੋ ਘੱਟ ਲੈਣ ਤੋਂ ਬਾਅਦ ਉਹਨੂੰ ਵਰਤੋਂ ਕਰਨ ਬਾਰੇ ਆਪਾਂ ਨੂੰ ਇਨਫੋਰਮੇਸ਼ਨ ਹੋਣੀ ਚਾਹੀਦੀ ਆ ਕਿ ਬਹੁਤੇ ਫਾਰਮਰ ਕੀ ਕਰਦੇ, ਇੱਕ ਟੈਂਕ ਦੇ ਵਿੱਚ ਸਾਰੀਆਂ ਸਪਰੇਹਾਂ ਇਕੱਠੀਆਂ ਪਾ ਕੇ ਅਤੇ ਬਾਅਦ 'ਚ ਗੰਨ ਚਲਾ ਦਿੰਦੇ ਆ। ਇਹ ਬਹੁਤ ਜ਼ਿਆਦਾ ਗਲਤ ਤਰੀਕਾ ਜੀ, ਤੁਹਾਡੀ ਸਪਰੇਅ ਫਟ ਸਕਦੀ ਆ, ਤੁਹਾਡੀ ਸਪਰੇਅ ਦਾ ਤੁਹਾਡੀ ਫਸਲ 'ਤੇ ਗਲਤ ਅਸਰ ਵੀ ਵੇਖਣ ਨੂੰ ਮਿਲ ਸਕਦਾ। ਤੁਸੀਂ ਇੱਕ ਕੰਮ ਕਰਨਾ, 20-50 ਲੀਟਰ ਵਾਲਾ ਢੋਲ ਰੱਖਣਾ ਆਪਦਾ ਸਪੇਅਰ, ਉਹਦੇ ਵਿੱਚ ਤੁਸੀਂ ਪਾਣੀ ਪਾਉਂਦੇ ਰਹੋ ਅਤੇ ਇੱਕ ਇੱਕ ਸਪਰੇਅ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ, ਭਾਵੇਂ ਪਾਊਡਰ ਵਾਲੀ ਹੈ, ਭਾਵੇਂ ਦਾਣੇਦਾਰ ਆ, ਭਾਵੇਂ ਲਿਕੁਇਡ ਆ, ਭਾਵੇਂ ਕੋਈ ਹੋਰ ਫਾਰਮੂਲੇਸ਼ਨ ਆ, ਉਸ ਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਵੱਡੇ ਟੈਂਕ ਦੇ ਵਿੱਚ ਮਿਕਸ ਕਰੋ। ਨਹੀਂ ਤਾਂ ਤੁਹਾਡੀ ਫਸਲ ਦੇ ਉੱਤੇ ਹੋ ਸਕਦਾ ਵੀ ਉਸ ਸਪਰੇਅ ਜਿਹੜੀਆਂ 2-4 ਮਿਕਸ ਕਰਕੇ ਕਰਨੀਆਂ ਤਾਂ ਉਹਦਾ ਮਾੜਾ ਅਸਰ ਦੇਖਣ ਨੂੰ ਮਿਲ ਜੇ। ਵੱਡੀ ਫੁੱਟੀ ਆ ਇਹ, ਆਹ ਦੇਖੋ ਆਹ ਫਰੂਟ ਡਿੱਗ ਰਿਹਾ, ਆਹ ਸਣੇ ਫਰੂਟ ਹੱਥ 'ਚ ਆ ਗਿਆ, ਅਤੇ ਆਹ ਮੈਂ ਤੁਹਾਨੂੰ ਟੀਂਡਾ ਦਿਖਾ ਰਿਹਾ, ਆਹ ਟੀਂਡਾ ਗਲ ਗਿਆ। ਇਹਦੇ 'ਚ ਕਾਹਦੀ ਘਾਟ ਆ? ਪੋਟਾਸ਼ ਦੀ, ਸਲਫਰ ਦੀ, ਇਮਿਊਨਿਟੀ ਸਿਸਟਮ ਦੀ। ਆਹ ਗਲ ਗਿਆ, ਅੱਗੋਂ ਟੀਂਡੇ ਨੇ ਇਹਨੇ ਚੰਗੀ ਤਰ੍ਹਾਂ ਖਿਲਣਾ ਵੀ ਨਹੀਂ ਹੈਗਾ, ਕਿਉਂਕਿ ਪਲਾਂਟ ਦਾ ਓਨਾ ਇਮਿਊਨ ਸਿਸਟਮ ਵੀ ਨਹੀਂ ਸੀਗਾ। ਇੱਥੇ ਪੋਟਾਸ਼ੀਅਮ ਦੀ ਇੱਕ ਵੀ ਸਪਰੇਅ ਨਹੀਂ ਗਈ, 0-0-50 ਲਾਓ ਭਾਵਾਂ 13-0-45 ਲਾਓ। ਬਾਕੀ ਫਰੂਟ ਸਾਈਜ਼ ਵੀ ਦੇਖੋ, ਨੋਰਮਲ ਨਾਲੋਂ ਘੱਟ ਆ, ਨੋਰਮਲ ਨਾਲੋਂ ਛੋਟਾ। ਜੇ ਆਪਾਂ ਦੇਖੀਏ ਕੋਈ ਛੋਟਾ ਟੀਂਡਾ, ਆਹ ਦੇਖੋ ਹੁਣ ਇਹ ਸਾਰਿਆਂ ਨਾਲੋਂ ਮੋਡਰੇਟ ਟੀਂਡਾ, ਇਹਦੇ 'ਤੇ ਪੋਟਾਸ਼ ਦੇ ਸਿੰਪਟਮ ਵੀ ਦਿਖ ਰਹੇ ਆ, BLV ਵਾਲਾ ਵੀ ਕੰਮ ਜਿਹਾ ਹੋਇਆ ਪਿਆ, ਅਤੇ ਉੱਪਰੋਂ 5 ਸਿੱਕਰੀ ਆ। ਕਿੱਥੋਂ ਇਹ ਬੋਲਡਨੈਸ ਕਿੱਥੋਂ ਆਜੂਗੀ ਇਹਦੇ ਵਿੱਚ? ਜਮਾਂ ਟੋਪ ਦਾ ਟੀਂਡਾ ਕੱਢ ਕੇ ਦੇਖੀਏ ਆਪਾਂ ਇਹਦੇ ਵਿੱਚੋਂ, ਤਾਂ ਮੰਨ ਲਓ ਇਸ ਟੀਂਡੇ ਦੇ ਨਾਲ ਉਹ ਮੁਕਾਬਲਾ ਕਿਵੇਂ ਕਰੂਗਾ? ਇਸ ਟੀਂਡੇ ਦਾ ਮੁਕਾਬਲਾ ਕਰ ਸਕਦਾ ਉਹ? ਨਹੀਂ ਕਰੇਗਾ। ਪਰ ਕਿਉਂਕਿ ਜਦੋਂ ਪੋਟਾਸ਼ੀਅਮ ਦੀ ਸਪਰੇਅ ਪਿੱਛੇ ਹਰ ਫਾਰਮਰ ਆ ਜਿਹੜੇ ਉਹ ਪੈਸੇ ਬਚਾਉਂਦੇ ਆ ਵੀ ਇਹਦਾ ਕੀ ਰੋਲ ਆ, ਆਪਾਂ ਇੰਨੀਆਂ ਖਾਦਾਂ ਪਾਈਆਂ। ਆਹ ਦੇਖੋ ਇਹ ਮਚੋਰ ਟੀਂਡਾ, ਮਚੋਰ ਟੀਂਡੇ ਦੇ ਉੱਪਰ ਵੀ ਤੁਹਾਡੇ ਪੋਟਾਸ਼ੀਅਮ ਦੀ ਕਮੀ ਦੇ ਸਿੰਪਟਮ ਦਿਖਾਈ ਦਿੰਦੇ ਆ, ਜਾਂ BLV ਲਾਓ, ਜੋ ਵੀ ਲਾਓ, ਇਹ ਟੀਂਡਾ ਸਿਹਤਮੰਦ ਟੀਂਡਾ ਨਹੀਂ ਹੈਗਾ। ਜਦੋਂ ਆਪਾਂ ਇਹਨੂੰ ਖੋਲ੍ਹ ਕੇ ਦੇਖਾਂਗੇ ਇਹਦਾ ਕੋਈ ਫੁੱਟੀ ਦਾ ਇੱਕ ਪਾਸਿਓਂ ਗਲਿਆ ਹੋਇਆ ਪਾਰਟ ਵੀ ਆਪਾਂ ਨੂੰ ਮਿਲ ਸਕਦਾ। ਅਤੇ ਇਹ ਕੰਮ ਹੋਣ ਤੋਂ 20 ਦਿਨ ਪਹਿਲਾਂ ਆਪਾਂ ਘੱਟੋ ਘੱਟ ਸਪਰੇਅ ਕਰਨੀ ਸੀ, ਜਦੋਂ ਆਪਣੇ ਕੋਲ ਇਸ ਤਰ੍ਹਾਂ ਦੀ ਸਟੇਜ ਹੁੰਦੀ ਆ ਜਿਹਨੇ ਹਜੇ ਖਿਲਣਾ।
ਇਹ ਬਣ ਰਿਹਾ, ਹਜੇ ਫੁੱਲ ਵੀ ਖਿਲਣਾ, ਫਿਰ ਇਸ ਨੇ ਸਾਰੇ ਪ੍ਰੋਸੈਸ ਕਰਕੇ ਇਹਦੇ ਵਿੱਚ ਬੜੇਮਾ ਬਣਨਾ ਸ਼ੁਰੂ ਹੋਣਾ, ਫੁੱਟੀ ਫਾਈਬਰ ਬਣਨੀ ਸ਼ੁਰੂ ਹੋਣੀ ਆ। ਤਾਂ ਉਸ ਟਾਈਮ 'ਤੇ ਜਿਹੜੀ ਖੁਰਾਕ ਚਾਹੀਦੀ ਆ ਉਹ ਸਲਫਰ ਚਾਹੀਦਾ, ਪੋਟਾਸ਼ੀਅਮ ਚਾਹੀਦਾ, ਮੈਗਨੀਸ਼ੀਅਮ ਮਿਲਿਆ ਹੋਇਆ, ਅਤੇ ਯੂਰੀਆ ਚਾਹੀਦਾ ਅਮੀਨੋ ਐਸਿਡ ਬਣਨ ਵਾਸਤੇ। ਪਰ ਆਪਾਂ ਇਸ ਚੀਜ਼ ਵੱਲ ਖਿਆਲ ਨਹੀਂ ਕਰਦੇ ਹੈਗੇ। ਜਦੋਂ ਟਿੰਡਾ ਬਣਨਾ ਸ਼ੁਰੂ ਹੋ ਗਿਆ ਉਸ ਦੇ ਸਟਾਰਟਿੰਗ ਦੇ ਵਿੱਚ ਹੀ ਜਿਹੜੇ ਪੋਟਾਸ਼ ਦੇ ਘਾਟ ਦੇ ਸਿੰਪਟਮ ਲੱਛਣ ਹੋਣਗੇ ਤਾਂ ਉਹ ਬੋਲਡਨੈਸ ਕਿੱਥੋਂ ਆਵੇਗੀ? ਨਹੀਂ ਆਵੇਗੀ। ਫਿਰ ਫਰੂਟਿੰਗ ਡਰੋਪ ਵੀ ਜ਼ਿਆਦਾ ਹੋ ਸਕਦੀ ਆ। ਜਿਹੜੇ ਜਦੋਂ ਤੁਹਾਡੇ ਨਰਮੇ ਦੇ ਵਿੱਚ ਇਸ ਤਰ੍ਹਾਂ ਦੀ ਕੰਡੀਸ਼ਨ ਬਣਨੀ ਸ਼ੁਰੂ ਹੁੰਦੀ ਆ, ਘੱਟੋ ਘੱਟ ਤੁਸੀਂ ਪੋਟਾਸ਼ੀਅਮ ਨਾਈਟ੍ਰੇਟ 13045 ਜਿਹਨੂੰ ਕਹਿੰਦੇ ਆਪਾਂ, 2%, 150 ਲੀਟਰ ਪਾਣੀ ਦੇ ਵਿੱਚ 2 ਕਿਲੋ ਘੱਟੋ ਘੱਟ ਲਾਉਣੀ ਆ। ਵੱਧ ਨਹੀਂ ਲਾਉਣੀ ਹੈਗੀ, ਫਿਰ ਵੀ ਇਹ ਪੱਤੇ ਖਰਾਬ ਕਰ ਦਿੰਦੀ ਹੈ, ਬਾਲ ਦਿੰਦੀ ਹੈ ਪੱਤੇ, ਇਹ ਗਲਤੀ ਤੋਂ ਵੀ ਬਚਣਾ। ਅਤੇ ਘੱਟੋ ਘੱਟ 4 ਸਪਰੇਹਾਂ ਕਰਨੀਆਂ, ਫਿਰ ਇਹਦਾ ਤੁਹਾਨੂੰ ਹੱਲ ਮਿਲਣਾ, ਕਿਉਂਕਿ ਕੋਟਨ ਦੇ ਵਿੱਚ ਫੁੱਲਾਂ ਦਾ ਟਾਈਮ ਪੀਰੀਅਡ ਜ਼ਿਆਦਾ ਆ। ਇਸੇ ਕਰਕੇ ਕਹਿੰਦੇ ਆ, ਦੇਖੋ ਇੱਕ ਬ੍ਰਾਂਚ ਦੇ ਉੱਪਰ 3 ਫਰੂਟ ਲੱਗੇ ਆ, ਇਹਨਾਂ 3 ਫਰੂਟਾਂ ਦਾ ਸਾਈਜ਼ ਸੇਮ ਨਹੀਂ ਹੋ ਸਕਦਾ, ਇਹਨਾਂ ਦੀ ਰੀਪ੍ਰੋਡਕਟਿਵ ਸਿਸਟਮ ਦਾ ਇਮਿਊਨਿਟੀ ਸਿਸਟਮ ਸੇਮ ਨਹੀਂ ਹੋ ਸਕਦਾ, ਅਤੇ ਨਾ ਹੀ ਇਹਨਾਂ ਦਾ ਮੈਚਿਓਰਿਟੀ ਟਾਈਮ ਸੇਮ ਹੋ ਸਕਦਾ। ਇੱਕ ਵੱਡਾ ਹੋਊਗਾ, ਇੱਕ ਮੋਡਰੇਟ ਹੋਊਗਾ, ਇੱਕ ਘੱਟ ਛੋਟਾ ਹੋਊਗਾ, ਬਹੁਤ ਜ਼ਿਆਦਾ ਛੋਟਾ ਹੋਊਗਾ। ਪਰ ਆਪਾਂ ਤਿੰਨਾਂ ਨੂੰ ਘੱਟੋ ਘੱਟ ਬਰਾਬਰ ਕਰੀਏ, ਜਾਂ ਇਹਨਾਂ ਦਾ ਜਿਹੜਾ ਨੋਰਮਲ ਸਾਈਜ਼ ਆ ਉਹ ਤੋਂ ਵੱਡਾ ਹੋਊ, ਕਿਉਂਕਿ ਜਿਹੜੇ ਉੱਪਰ ਦੇ ਫਰੂਟ ਆ ਉਹਨਾਂ ਨੇ ਤਾਂ ਖੁਰਾਕ ਬਹੁਤ ਜ਼ਿਆਦਾ ਜਲਦੀ ਲੈਣੀ ਆ। ਸਪਰੇਹਾਂ ਜਿੰਨੀਆਂ ਫੋਲੀਅਰ ਸਪਰੇਹਾਂ ਜਾਣੀਆਂ ਉੱਪਰ ਦੇ ਫਰੂਟ ਨੂੰ ਬਹੁਤ ਜ਼ਿਆਦਾ ਚੰਗੀਆਂ ਮਿਲ ਜਾਂਦੀਆਂ, ਪਰ ਜਦੋਂ ਆਪਾਂ ਸਟਿੱਕਰ ਵਗੈਰਾ ਪਾ ਕੇ ਸਪਰੇ ਕਰਦੇ ਹਾਂ ਤਾਂ ਸਾਰੇ ਪਲਾਂਟ ਦੇ ਵਿੱਚ ਉਹ ਚੀਜ਼ ਘੁੰਮ ਜਾਂਦੀ ਆ। ਜਦੋਂ ਆਪਾਂ ਇਹਨਾਂ ਦਿਨਾਂ ਦੇ ਵਿੱਚ ਪਲਾਂਟ ਨੂੰ ਪਾਣੀ ਪੂਰਾ ਰੱਖਦੇ ਹਾਂ ਤਾਂ ਪਲਾਂਟ ਦੇ ਵਿੱਚ ਉੱਪਰ ਸਪਰੇ ਕੀਤੀਆਂ ਖਾਦਾਂ ਜਿਹੜੀਆਂ ਹੈਗੀਆਂ ਉਹਦੇ ਕਰਕੇ ਵੀ ਪਲਾਂਟ ਦੇ ਵਿੱਚ ਸਾਰੇ ਦੇ ਵਿੱਚ ਜਿਹੜੀ ਖਾਦ ਘੁੰਮ ਜਾਂਦੀ ਆ। ਹੁਣ ਤੁਸੀਂ ਦੇਖੋ ਇਹ ਟਿੰਡੇ ਬਣੇ ਹੋਏ ਆ, ਇੰਨੇ ਛੋਟੇ ਸਾਈਜ਼ ਦੇ ਟਿੰਡੇ ਇਹ ਲੇਬਰ ਨੂੰ ਚੁਗਾਈ ਦੇ ਵਿੱਚ ਵੀ ਦਿੱਕਤ ਦੇਣਗੇ, ਅਤੇ ਹੋ ਸਕਦਾ ਬਾਲ ਰੋਟ ਦੀ ਪ੍ਰੋਬਲਮ ਵੀ ਇਹਨਾਂ ਦੇ ਵਿੱਚ ਆਵੇ। ਜੇ ਕਿਤੇ BLB ਨਰਮਿਆਂ ਦੇ ਵਿੱਚ ਐਗਜਿਸਟ ਕਰਦੀ ਹੈ ਤਾਂ ਇਹਨਾਂ ਨਰਮਿਆਂ ਦੀਆਂ ਫੁੱਟੀਆਂ ਗਲ ਜਾਣਗੀਆਂ ਇੱਕ ਸਾਈਡ ਤੋਂ। ਤੁਸੀਂ ਦੇਖੋ ਵੀ ਆਪਾਂ ਮਹਿੰਗਾ ਫੰਗੀਸਾਈਡ ਕਰ ਲਾਂਗੇ, ਉਹਨੇ ਰਿਜ਼ਲਟ ਨਹੀਂ ਦੇਣਾ ਜੀ, ਕਿਉਂਕਿ ਖੁਰਾਕੀ ਤੱਤਾਂ ਕਰਕੇ ਬੂਟਾ ਅਨਮਚੋਰ ਆ। ਫਿਰ ਤੁਸੀਂ ਕਿੱਥੋਂ ਕਹਿ ਸਕਦੇ ਹੋ ਵੀ ਜਦੋਂ ਆਪਣੇ ਕੋਲ ਮੈਦਾ ਹੀ ਹੈ ਨਹੀਂ ਅਤੇ ਖੁਰਾਕ ਆਪਾਂ ਦਿੱਤੀ ਨਹੀਂ, ਇਕੱਲੀ ਦਵਾਈ ਦੇ ਨਾਲ ਕਿਸੇ ਪੇਸ਼ੈਂਟ ਦਾ ਹੱਲ ਨਹੀਂ ਕੀਤਾ ਜਾ ਸਕਦਾ। ਅਤੇ ਇਸ ਤੋਂ ਅਗਲਾ ਸਵਾਲ ਵੀ ਆਪਾਂ ਕਦ ਰੁਕਣਾ ਨਹੀਂ ਹੈਗਾ ਹੁਣ, ਠੀਕ ਹੈ ਨਾ, ਟੂਸੇ ਤੋੜਨ ਦਾ ਟਾਈਮ ਆ। ਜਦੋਂ 6 ਫੁੱਟ ਨਰਮੇ ਦੀ ਹਾਈਟ ਹੋ ਗਈ ਕੋਈ ਟੂਸੇ ਤੋੜਨ ਦਾ ਫਾਇਦਾ ਨਹੀਂ, ਬਿਰਲਾ ਕਰ ਸਕਦੇ ਹੋ, ਠੀਕ ਹੈ ਜੀ। 4 ਫੁੱਟ ਬਾਈ 3.5 ਫੁੱਟ 'ਤੇ ਆਪਾਂ ਪਲਾਂਟ ਨੂੰ ਪਲਾਂਟ ਕਰ ਸਕਦੇ ਹਾਂ। ਬਿਰਲਾ ਕਰਨ 'ਤੇ ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ, ਮੈਂ ਜੀ ਦੀ ਗਰੰਟੀ ਕਰਦਾ। ਪਰ ਜਿਹੜੀ ਤੁਸੀਂ ਕਦ ਰੋਕਣ ਦਾ ਕੰਮ ਸੋਚ ਰਹੇ ਹੋ ਵੀ ਬੂਟੇ ਦੇ ਉੱਤੋਂ ਆਪਾਂ ਟੂਸੇ ਤੋੜ ਕੇ ਇਹਦਾ ਕਦ ਰਕਵਾ ਦਿਆਂਗੇ, ਇਹ ਬੂਗੀ ਚੱਕ ਲਏਗਾ, ਜ਼ਿਆਦਾ ਫਲਾਵਰ ਬਣਾ ਲਏਗਾ, ਤਾਂ ਉਹ ਹੋ ਸਕਦਾ ਨੀਚੇ ਵਾਲਾ ਫਰੂਟ ਤੁਹਾਡਾ ਬਾਲ ਰੋਡ ਦਾ ਸ਼ਿਕਾਰ ਹੋ ਜਾਵੇ, ਟਿੰਡੇ ਗਲ ਕੇ ਫਟਣੇ ਸ਼ੁਰੂ ਹੋ ਜਾਣ। ਇਸ ਤੋਂ ਅਗਲੇ ਸਵਾਲ ਦਾ ਹੈ ਵੀ ਜਿਨ੍ਹਾਂ ਵੀਰਾਂ ਦੇ ਨਰਮੇ ਦਾ ਕੱਦ ਹੀ ਬਹੁਤ ਜ਼ਿਆਦਾ ਛੋਟਾ, ਠੀਕ ਹੈ, ਉੱਪਰੋਂ ਤੇਲੇ ਦੀ ਲਪੇਟ ਦੇ ਵਿੱਚ ਆ ਗਏ, ਖੁਸ਼ਕੀ ਆ ਗਈ, ਜਾਂ ਤੱਤਾਂ ਦੀ ਸਪਰੇਅ ਤੁਹਾਡੇ ਤੋਂ ਨਹੀਂ ਹੋਈ, ਪਲਾਂਟ ਦੇ ਵਿੱਚ ਓਵਰਆਲ ਸਟ੍ਰੈੱਸ ਜ਼ਿਆਦਾ ਬਣ ਗਿਆ, ਤਾਂ ਤੁਸੀਂ ਕੀ ਕਰ ਸਕਦੇ ਹੋ? ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜੇ ਵੀਰ ਧਾਰ ਰੇਹਾਂ ਸਪਰੇਹਾਂ ਚੱਕਦੇ ਆ ਉਹਨਾਂ ਨੂੰ ਕਾਫੀ ਜ਼ਿਆਦਾ ਪ੍ਰੋਡਕਟ ਮਤਲਬ ਵਰਤਣੇ ਪੈਂਦੇ ਆ, ਭਾਵੇਂ ਉਹਨਾਂ ਦੀ ਆਪਣੀ ਚੁਆਇਸ ਹੋਵੇ, ਭਾਵੇਂ ਉਹਨਾਂ ਦੇ ਦੁਕਾਨਦਾਰ ਦੀ ਚੁਆਇਸ ਹੋਵੇ। ਪਰ ਮੈਂ ਤੁਹਾਨੂੰ ਫਿਰ ਵੀ ਕਹਿਣਾ ਕਿ ਤੁਸੀਂ ਇਸ 'ਤੇ ਪਾਥੀਆਂ ਦਾ ਪਾਣੀ ਸਪਰੇ ਕਰ ਸਕਦੇ ਹੋ ਜੇਕਰ ਕੱਦ ਘੱਟ ਆ, ਨਹੀਂ ਤਾਂ ਤੁਸੀਂ ਮਾਰਕੀਟ ਦੇ ਵਿੱਚੋਂ ਹਿਊਮਿਕ ਐਸਿਡ ਲੈ ਕੇ ਸਪਰੇ ਕਰ ਸਕਦੇ ਹੋ, ਉਹਦੇ ਨਾਲ ਵੀ ਪਲਾਂਟ ਦਾ ਸਟੈਮਿਨਾ ਬਹੁਤ ਜ਼ਿਆਦਾ ਵੱਧਦਾ, ਪਲਾਂਟ ਦੇ ਵਿੱਚ ਵਾਟਰ ਹੋਲਡਿੰਗ ਕਪੈਸਿਟੀ ਵੱਧਦੀ ਆ, ਪਰ ਉਹਨੂੰ ਕਰਨਾ ਅਲੱਗ ਆ ਸਾਰਿਆਂ ਨਾਲੋਂ। ਮੈਂ ਦੇਖ ਰਿਹਾ ਕਿ ਮਾਰਕੀਟ ਦੇ ਵਿੱਚ ਸਪਰੇਹਾਂ ਤੇਲੇ ਵਾਲੀਆਂ ਦੇ ਨਾਲ ਜਬਰੈਲਿਕ ਐਸਿਡ ਹੋਸ਼ੀ ਵਗੈਰਾ ਪਾ ਕੇ ਕਰਵਾ ਰਹੇ ਆ, ਉਹ ਵਧੇ ਹੋਏ ਨਰਮੇ ਨੂੰ ਕੋਈ ਕੰਮ ਨਹੀਂ ਹੈਗਾ ਜੀ। ਜਾਂ ਜਿਹੜਾ ਨਰਮਾ ਮੈਚੋਰ ਹੋ ਚੁੱਕਿਆ, ਜਿਹੜੇ ਨਰਮੇ ਦੇ ਵਿੱਚ ਫਲਾਵਰਿੰਗ ਪੂਰੀ ਵਧੀਆ ਚੱਲ ਰਹੀ ਆ, ਉਹਦੇ ਵਿੱਚ ਉਹਨੂੰ ਕੋਈ ਦੇਣ ਦੀ ਜ਼ਰੂਰਤ ਨਹੀਂ ਹੈਗੀ, ਉਹ ਤੁਸੀਂ ਨਾ ਦਿਓ। ਹਾਂ, ਨਰਮਾ ਬਹੁਤ ਹਾਈਟ ਕਰ ਚੁੱਕਿਆ ਅਤੇ ਨਰਮੇ 'ਤੇ ਤੁਸੀਂ ਕੀ ਕੀਤਾ ਜਾਵੇ ਕਿ ਫਲਾਵਰਿੰਗ ਨਹੀਂ ਲੈ ਰਿਹਾ। ਦੇਖੋ, ਨਰਮੇ ਦੀ ਬਿਜਾਈ ਤੋਂ ਇੱਕ ਟਾਈਮ ਪੀਰੀਅਡ ਆ 70 ਦਿਨ ਦਾ, ਪਲਾਂਟ ਮੈਚੋਰ ਹੋਣ ਤੱਕ ਹੀ ਉਸ ਟਾਈਮ ਪੀਰੀਅਡ 'ਤੇ ਜਿਹੜਾ ਪਲਾਂਟ ਦੇ ਵਿੱਚ ਫਰੂਟ ਆਉਣਾ ਸ਼ੁਰੂ ਹੁੰਦਾ, ਆਪਣੀ ਮਰਜ਼ੀ ਦੇ ਨਾਲ ਕੁਛ ਨਹੀਂ ਹੁੰਦਾ। ਜੇਕਰ ਜ਼ਿਆਦਾ ਪੱਛਮ ਦੀ ਹਵਾ ਚੱਲਦੀ ਹੈ, ਮੌਸਮ ਆ ਜਿਹੜਾ ਅਨੁਕੂਲ ਰਹਿੰਦਾ ਫਰੂਟ ਬਣਦੇ, ਤਾਂ ਫਿਰ ਹੀ ਪਲਾਂਟ ਜਿਹੜਾ ਫਰੂਟ ਲੈਂਦਾ, ਨਹੀਂ ਤਾਂ ਆਪਣੀ ਮਰਜ਼ੀ ਦੇ ਨਾਲ। ਜਾਂ ਤੁਸੀਂ ਕਹੋ ਵੀ ਜਿਹੜੀਆਂ ਮਾਰਕੀਟ ਦੇ ਵਿੱਚ ਸਪਰੇਹਾਂ ਆ ਰਹੀਆਂ, ਪਲੈਨੋ ਫਿਕਸ ਆ ਰਹੀ ਹੈ ਜਾਂ ਹੋਰ ਆ ਰਹੀਆਂ, ਜਿਨ੍ਹਾਂ ਦੇ ਕਰਕੇ ਫਰੂਟ ਬਣਨ ਲੱਗ ਜਾਂਦਾ ਜਾਂ ਤੁਹਾਨੂੰ ਅੱਖਾਂ ਠੰਡੀਆਂ ਹੋਣ ਲੱਗ ਜਾਂਦੀਆਂ ਕਿ ਪਲਾਂਟ ਦੇ ਵਿੱਚ ਬਹੁਤ ਜ਼ਿਆਦਾ ਫਲਾਵਰਿੰਗ ਆ ਗਈ, ਤਾਂ ਹੋ ਸਕਦਾ ਤੁਹਾਡੀ ਫਲਾਵਰਿੰਗ ਸਟੇਜ ਉਹ ਸ਼ਰਿੰਕ ਕਰ ਦੇ, ਜਿੱਥੇ ਨਰਮੇ ਨੂੰ ਲਗਾਤਾਰ 60 ਦਿਨ ਫਰੂਟ ਆਉਣਾ ਸੀ, ਹੋ ਸਕਦਾ 40 ਦਿਨ ਹੀ ਆਵੇ। ਉਸ ਦੇ ਵਿੱਚ ਰਿਸਕ ਨਾ ਲਿਓ, ਕਿਉਂਕਿ ਮੈਂ ਜਿਹੜੇ ਉਸ 'ਤੇ ਐਕਸਪੈਰੀਮੈਂਟ ਕੀਤੇ ਆ, ਮੈਨੂੰ ਕੋਈ ਜ਼ਿਆਦਾ ਚੰਗੇ ਰਿਜ਼ਲਟ ਨਹੀਂ ਮਿਲੇ ਹੈਗੇ।
हाँ, मैगनीशियम की डोज बारे पिछलियां वीडियो दे विच पुछिया, 1.5 किलो 150 लीटर पानी दे विच करो, पेस्टिसाइड दे नाल मिक्स ना करो, 13-0-45 जिंक बोरन दे नाल इह मिक्स हो जूगी। तो जिहड़े वीरां दे खेतां दे विच पानी लाउण तों बाद जीर बहुत जल्दी जांदा, रेते वालियां जमीनां जां माड़ियां जमीनां ते सल्फर कदे पाई नहीं हैगी, उन्हां खेतां दे विच उपरले टूसे पीले पैण लग जांदे आ पानी लगण तों बाद, जिस तरह यह पिया होया। तो तुसीं इन्हां खेतां दे विच लिक्विड सल्फर 350-350 ml का स्प्रे कर सकते हो, ताकि प्लांट दे विच जिहड़ा बड़ेवा बन रहा उहदे विच ऑयल की मात्रा बनी रहे। 13-0-45 तुसीं करनी आ, ਕਦੇ ਵੀ ਇੱਕ ਸਪਰੇਅ ਦੇ ਨਾਲ ਪੂਰਾ ਪ੍ਰੋਪਰ ਰਿਜ਼ਲਟ ਨਹੀਂ ਆਵੇਗਾ। ਘੱਟੋ ਘੱਟ 4 ਸਪਰੇਹਾਂ 8 ਦਿਨਾਂ ਦੇ ਵਕਫੇ 'ਤੇ ਕਰਦੇ ਰਹੋ, 2 ਕਿਲੋ ਪ੍ਰਤੀ 8 ਕਨਾਲਾਂ ਦੇ ਹਿਸਾਬ ਨਾਲ 150 ਲੀਟਰ ਪਾਣੀ ਵਿੱਚ ਪਾ ਕੇ। ਜੇਕਰ ਬੂਟੇ ਦੇ ਵਿੱਚੋਂ ਫਲਾਵਰਿੰਗ ਡਰੋਪ ਹੋ ਰਹੀ ਹੈ, ਤੁਸੀਂ ਇਹ ਦੇਖਣਾ ਵੀ ਉਹਦੀ ਸਕਸੈਸ ਰੇਟ ਕਿੰਨਾ। ਦੇਖੋ, ਟਿੰਡਾ ਨਹੀਂ ਡਿੱਗਣਾ ਚਾਹੀਦਾ, ਬੂਕੀ ਕੱਚੀ ਡਿੱਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਜੇ ਟਿੰਡਾ ਬਣ ਕੇ ਡਿੱਗ ਰਿਹਾ ਤਾਂ ਉਹਦੇ ਵਿੱਚ ਖੁਰਾਕ ਦੀ ਬਹੁਤ ਜ਼ਿਆਦਾ ਵੱਡੀ ਕਮੀ ਹੈ, ਤੁਸੀਂ ਇਹ ਕੰਮ ਨਹੀਂ ਹੋਣ ਦੇਣਾ। ਇਸ ਤੋਂ ਅਗਲੀ ਵੀਡੀਓ ਆਪਾਂ ਕਾਟਨ ਦੇ ਫੰਗੀ ਸਾਈਡ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਵੱਡੀ ਵੀਡੀਓ ਹੋ ਜਾਂਦੀ ਹੈ, ਕਈਆਂ ਕੋਲ ਸਮਾਂ ਨਹੀਂ ਹੁੰਦਾ, ਫਿਰ ਉਹ ਨੀਚੇ ਕਮੈਂਟਾਂ ਦੇ ਵਿੱਚ ਕੋਈ ਹੋਰ ਸ਼ਬਦ ਵਰਤ ਲੈਂਦੇ ਆ, ਅਤੇ ਆਪਾਂ ਉਹ ਵੀਡੀਓ ਸਪੈਸ਼ਲ ਕਰਾਂਗੇ ਜਿਹੜੀ ਫੰਗਸ ਦੇ ਨਾਲ ਰਿਲੇਟਡ ਹੋਊਗੀ, ਇਹਦੇ ਫੰਗਸ ਦੇ ਰੋਗਾਂ ਬਾਰੇ, ਕਿਹੜਾ ਫੰਗੀ ਸਾਈਡ ਕਰਨਾ, ਕਦੋਂ ਕਰਨਾ, ਕਿਉਂਕਿ ਜ਼ਿਆਦਾ ਕੱਚਾ ਨਰਮਾ ਵੀ ਕਿਸੇ ਕੰਮ ਦਾ ਨਹੀਂ, ਅਤੇ ਬਾਲਾ ਪਕਰਾਉੜ ਹੋਇਆ ਨਰਮਾ ਵੀ ਕਿਸੇ ਕੰਮ ਦਾ ਨਹੀਂ। ਮੱਛਰ ਤੋਂ ਘਬਰਾਉਣਾ ਨਹੀਂ, ਇਹਨੂੰ ਕੰਟਰੋਲ ਕਰੋ, ਮਾਰਨ ਬਾਰੇ ਸੋਚੋ ਨਾ, ਕਿਉਂਕਿ 4 ਸਪਰੇਹਾਂ ਕਰੋਗੇ ਤਾਂ ਹੋ ਸਕਦਾ ਨਰਮੇ ਦੀ ਸਿਹਤ ਖਰਾਬ ਹੋ ਜਾਵੇ, ਪਰ ਮੱਛਰ ਨੇ ਮਰਨਾ ਹੀ ਨਹੀਂ ਹੈਗਾ। ਇਹ ਮੌਸਮ ਦੇ ਨਾਲ ਜੁੜਿਆ ਹੋਇਆ ਜਿਹੜਾ ਸਬਜੈਕਟ ਆ, ਇਹ 'ਤੇ ਆਪਾਂ ਕਿਤੇ ਫੇਰ ਚੰਗੇ ਤਰੀਕੇ ਦੇ ਨਾਲ ਡਿਸਕਸ ਕਰਾਂਗੇ। ਇਹਨਾਂ ਸਵਾਲਾਂ ਤੋਂ ਇਲਾਵਾ ਜਿਹੜਾ ਵੀ ਤੁਹਾਡਾ ਸਵਾਲ ਬਚਦਾ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਧੰਨਵਾਦ ਜੀ।